हों आया दूरों चल के, मैं तक्की तो सरनाए जियो। मैं आसा रखी चित में, मेरा सबो दुख गवाए जियो। फरीदा भूम रंगावली मांझ वसूला बाग, जो नर पीर ने वाजिया तिना अंच ना लाग। फरीद जी वचन करते हैं कि ये संसार सूलां दा बाग है। इसका भाव है कि इस संसार विच गृहस्थी बंदे नूं तरह तरह के दुख हैं, पर इन्हां तों वो बच सकता है जो गुरु के नवाजियां दी निगाह विच आ जावे। जिवें एक लुधियाणे का परिवार है, अते ये गल है 1988-99 दी। वो समा बड़ा भयानक सी। ये परिवार चंगी वड्डी फैक्टरी का मालक सी। इन्हां नूं फरौती मंगण दीआं धमकियां आउण लग पईआं, क्योंकि उस समय विच खाड़कुआं दे पेस विच लटेरे बहुत फिरदे सन। तां ये परिवार बड़ा परेशान हो गया। तां ये नानक सर कलेरां विखे बाबा कुंदन सिंह जी दे चरणां विच आए, क्योंकि पहलां भी आउंदे सन, पुराने संगी सन, ते अज भी आए। ते आ के बाबा जी दे चरणां विच बेनती कीती ते अपना दुख दसिया। तां बाबा कुंदन सिंह जी ने सेवादार नूं सद्या ते उस नूं कहा कि एक जो कोटना पहरेदार कोल है, उपर संगल लग्या है उसदे, वो लिया के दे। क्योंकि वह कोटना बाबा जी ने उदों बनवाया सी जदों एक कमला बंदा बाग विच आ के बहुत परेशान करदा सी। तां बाबा जी ने यह कोटना बनवाया ते हुक्म कीता कि इस कमले नूं कहना कुछ नहीं, बस सिर्फ संगल खड़का देना है, ये आपे भज जाएगा। तो इस तरह ही हुंदा सी, उसनू पता नहीं की नज़र आउंदा सी, उतों गायब हो जाता सी। सो अज उही कोटना मंगा के बाबा जी ने इस परिवार नूं दिता ते नाल बचन कीता कि इसनू अपने घर विच रख लो ते सवेरे शाम खड़का दिया करो ते तुहाडा वाल विंगा नहीं होवेगा। तां इन्हां ने सत वचन कीता ते हुक्म मन्निया, और सचमुच अज तक इन्हां दी वाह वल कोई नहीं देख सकिया। अते इत्थे वास्ते बाबा जी ने एक होर कोठना बनवाया ते अज तक भी पहरेदार दे कोल हुंदा है। जदों कदे बाबा जी दे बाग विच जाओ, बाहर जो पहरेदार बैठा है उसदे हथ विच फड़िया हुंदा है ते देखना ध्यान नाल उसदे उत्ते संगल लगा होया है। अते ए साखी है संधू होजरी वालिया दा, अते सारे इन्हां नूं जाणदे हन। नानक सर विच बाबा कुंदन सिंह जी अते बाबा हरभजन सिंह जी दे हुकम विच बेअंत सेवावां इन्हां ने कीतियां हन अते कर रहे हन। अते एक वार घर विच इन्हां ने संपट पाठ रखाया तां बाबा जी ने वचन कीता कि सवेरे शाम कीर्तन विच हाजरी जरूर सारिआं ने भरनी है। तां इन्हां ने सत वचन कीता ते एक दिन बेबे सवेरे ना उठ सकी, कमरे विच सुती रह गई। तां ओह घोटना डिग्गिआ ते बेबे दे सिर विच वज्जिआ। तां इकदम उठ के बैठ गई ते बाबा जी दा वचन याद आया ते फिर कीर्तन विच हाजरी भरी। ते जदों शामां नूं बाबा कुंदन सिंह जी दे दर्शन करन नानकसर आए तां बाबा जी देख के हस पए ते पुछदे ने, बेबे सिर च सट तां नहीं वज्जी? नहीं बाबा जी, तुहाडी कृपा है। सो इस तरह दे चोज बाबा जी इन्हां नाल करदे रहिंदे सन, क्योंकि सरदार बलदेव सिंह जी बाबा जी दे हर हुक्म ते फुल चढ़ाउंदे सन। हर हफ्ते नानकसर प्रशादा भी आउंदा है,
ਅਤੇ ਵੈਸੇ ਵੀ ਬਾਬਾ ਕੁੰਦਨ ਸਿੰਘ ਜੀ ਲਈ ਸੂਪ ਵਗੈਰਾ ਜਾਂ ਜਿਸ ਤਰ੍ਹਾਂ ਵੀ ਡਾਕਟਰ ਦਾ ਇਸ਼ਾਰਾ ਸੀ ਹਰ ਰੋਜ਼ ਬੇਬੇ ਜੀ ਲੈ ਕੇ ਆਉਂਦੇ ਸਨ। ਸਰਦਾਰ ਬਲਦੇਵ ਸਿੰਘ ਜੀ ਦੇ ਘਰੋਂ ਬੀਬੀ ਨੂੰ ਬਾਬਾ ਜੀ ਬੇਬੇ ਕਹਿ ਕੇ ਹੀ ਬੁਲਾਉਂਦੇ ਸਨ। ਇਸੇ ਕਰਕੇ ਸਾਰੇ ਬਾਗ ਵਿੱਚ ਸਾਰੇ ਹੀ ਬੇਬੇ ਕਹਿ ਕੇ ਬੁਲਾਉਂਦੇ ਹਨ। ਅਤੇ ਇੱਕ ਵਾਰ ਬਾਬਾ ਜੀ ਨੇ ਸਰਦਾਰ ਬਲਦੇਵ ਸਿੰਘ ਨੂੰ ਹੁਕਮ ਕੀਤਾ ਕਿ ਫਲਾਣੇ ਦਿਨ ਆਪਾਂ ਨਕੋਦਰ ਜਾਣਾ ਹੈ ਅਤੇ ਉੱਥੇ ਜਾ ਕੇ ਸਰੋਵਰ ਨੂੰ ਟੱਕ ਲਾਉਣਾ ਹੈ ਅਤੇ ਤੁਸੀਂ ਨਾਲ ਚੱਲਣਾ ਹੈ। ਤਾਂ ਇਹਨਾਂ ਨੇ ਸਤਿਵਚਨ ਕੀਤਾ ਅਤੇ ਉਸ ਦਿਨ ਜਦੋਂ ਜਾਣ ਦੀ ਤਿਆਰੀ ਸਵੇਰੇ ਘਰ ਵਿੱਚ ਕਰ ਰਹੇ ਸਨ ਅਤੇ ਬਾਹਰੋਂ ਜੱਸਲ ਸਾਹਿਬ ਆ ਗਏ ਅਤੇ ਕਹਿਣ ਲੱਗੇ ਬਾਬਾ ਜੀ ਨੇ ਆਖਿਆ ਹੈ ਕਿ ਅੱਜ ਨਹੀਂ ਜਾਣਾ ਕੱਲ੍ਹ ਜਾਣਾ। ਆਖਿਆ ਚਲੋ ਸਤਿਵਚਨ ਜਿਵੇਂ ਉਹਨਾਂ ਦਾ ਹੁਕਮ ਹੈ। ਤਾਂ ਇਹ ਬੈਠ ਕੇ ਚਾਹ ਪਾਣੀ ਪੀਣ ਲੱਗੇ, ਇਹਨੇ ਨੂੰ ਨੌਕਰ ਭੱਜ ਕੇ ਆਇਆ ਅਤੇ ਕਹਿਣ ਲੱਗਾ ਜੀ ਸਾਹਮਣੇ ਫੈਕਟਰੀ ਵਿੱਚ ਅੱਗ ਲੱਗ ਗਈ ਹੈ। ਤਾਂ ਸਾਰੇ ਭੱਜ ਕੇ ਗਏ, ਜਿੰਨਾ ਕੁਝ ਕਰ ਸਕਦੇ ਸੀ ਕੀਤਾ, ਅੱਗ ਬੁੱਝ ਗਈ। ਕੀ ਦੇਖਿਆ, ਮਸ਼ੀਨਾਂ ਵੀ ਠੀਕ ਹਨ ਅਤੇ ਧਾਗਾ ਵੀ ਸਾਰਾ ਠੀਕ ਹੈ। ਤਾਂ ਸਭ ਕੁਝ ਚੁੱਕ ਕੇ ਦੂਸਰੀ ਫੈਕਟਰੀ ਵਿੱਚ ਰੱਖ ਦਿੱਤਾ ਅਤੇ ਜਦੋਂ ਦੂਜੇ ਦਿਨ ਨਾਨਕਸਰ ਆਏ ਤਾਂ ਸੇਵਾਦਾਰ ਨੇ ਦੱਸਿਆ ਕਿ ਕੱਲ੍ਹ ਜਿਸ ਟਾਈਮ ਤੁਹਾਡੀ ਫੈਕਟਰੀ ਵਿੱਚ ਅੱਗ ਲੱਗੀ, ਇੱਧਰ ਬਾਬਾ ਜੀ ਇਸ਼ਨਾਨ ਕਰ ਰਹੇ ਸਨ ਅਤੇ ਬਾਪੂ ਹਮੀਰ ਸਿੰਘ ਜੀ ਨੂੰ ਨਲਕਾ ਗੇੜ ਲਾ ਦਿੱਤਾ। ਉਹ ਨਲਕਾ ਗੇੜ ਰਹੇ ਸਨ ਅਤੇ ਬਾਬਾ ਜੀ ਸਿਰ ਵਿੱਚ ਪਾਣੀ ਪਵਾਈ ਜਾਂਦੇ ਰਹੇ ਅਤੇ ਕਹਿ ਰਹੇ ਸਨ ਕਿ ਸਿਰ ਵਿੱਚੋਂ ਅੱਗ ਬੜੀ ਨਿਕਲ ਰਹੀ ਹੈ। ਅਤੇ ਬਹੁਤ ਸਮਾਂ ਇਸ਼ਨਾਨ ਕੀਤਾ ਅਤੇ ਵੈਸੇ ਇਹ ਸਮਾਂ ਇਸ਼ਨਾਨ ਦਾ ਬਾਬਾ ਜੀ ਦਾ ਹੈ ਹੀ ਨਹੀਂ ਸੀ, ਅੱਗੇ ਕਦੇ ਨਹੀਂ ਸੀ ਕੀਤਾ। ਅਤੇ ਸਾਰੇ ਕਹਿਣ ਲੱਗੇ ਕਿ ਸਾਨੂੰ ਤਾਂ ਇਉਂ ਲੱਗਦਾ ਹੈ ਕਿ ਉਸ ਸਮੇਂ ਤੁਹਾਡੀ ਫੈਕਟਰੀ ਨੂੰ ਅੱਗ ਲੱਗੀ ਅਤੇ ਬਾਬਾ ਜੀ ਅੱਗ ਪੈ ਬੁਝਾਉਂਦੇ ਸਨ। ਆਖਿਆ ਬਿਲਕੁਲ ਠੀਕ ਹੈ, ਪਹਿਲਾਂ ਨਕੋਦਰ ਦਾ ਪ੍ਰੋਗਰਾਮ ਕੈਂਸਲ ਕੀਤਾ ਅਤੇ ਫਿਰ ਇਹ ਪਾਣਾ ਵਰਤਿਆ ਅਤੇ ਫਿਰ ਰੱਖਿਆ ਵੀ ਆਪ ਕੀਤੀ। ਸਤਿਗੁਰ ਬਾਣੀ ਵਿੱਚ ਫਰਮਾਉਂਦੇ ਹਨ, ਆਪਣੇ ਸੇਵਕ ਕੀ ਆਪੇ ਰੱਖਿਆ। ਪੈਜ ਹਮੇਸ਼ਾ ਰੱਖਦੇ ਹਨ ਮਹਾਂਪੁਰਸ਼, ਪਰ ਕਿਹਨਾਂ ਦੀ, ਜਿਹੜੇ ਉਸਦੇ ਬਣ ਜਾਂਦੇ ਹਨ ਅਤੇ ਉਹਨਾਂ ਦੇ ਹੁਕਮ ਵਿੱਚ ਸਿਮਰਨ ਕਰਦੇ ਹਨ। ਇਸ ਲਈ ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਅਤੇ ਉਹਨਾਂ ਤੋਂ ਬਾਅਦ ਬਾਬਾ ਕੁੰਦਨ ਸਿੰਘ ਜੀ ਨੇ ਬੇਅੰਤ ਕੌਤਕ ਵਰਤਾਏ। ਬਾਬਾ ਕੁੰਦਨ ਸਿੰਘ ਜੀ ਦਾ ਜਨਮ 1925-13 ਜੇਠ ਪਿੰਡ ਗੱਜਣ ਸਿੰਘ ਵਾਲਾ, ਤਹਿਸੀਲ ਚੂਨੀਆਂ, ਜ਼ਿਲ੍ਹਾ ਲਾਹੌਰ ਵਿਖੇ ਪਿਤਾ ਠਾਕੁਰ ਸਿੰਘ ਜੀ ਅਤੇ ਮਾਤਾ ਕਿਸ਼ਨ ਕੌਰ ਜੀ ਦੀ ਕੁੱਖੋਂ ਹੋਇਆ ਹੈ। ਆਪ ਜੀ 4 ਭਰਾ ਅਤੇ 3 ਭੈਣਾਂ ਸਨ। ਵੱਡੇ ਸਰਦਾਰ ਤਾਰ ਸਿੰਘ ਜੀ, ਦੂਜੇ ਬਾਬਾ ਕੁੰਦਨ ਸਿੰਘ ਜੀ, ਤੀਜੇ ਸਰਦਾਰ ਅਤਰ ਸਿੰਘ ਜੀ ਅਤੇ ਚੌਥੇ ਸਰਦਾਰ ਭਗਤ ਸਿੰਘ ਜੀ। ਮੁੱਢਲੀ ਵਿੱਦਿਆ ਬਾਬਾ ਜੀ ਨੇ ਪਿੰਡ ਮੁਕਾਮੀ, ਜੋ ਕਿ ਪਿੰਡ ਤੋਂ 2 ਕੁ ਮੀਲ 'ਤੇ ਸੀ, ਉੱਥੇ ਮਾਸਟਰ ਬਾਬਾ ਜੀ ਸਨ ਅਤੇ ਘਰ ਵਿੱਚ ਹੀ ਪੜ੍ਹਾਇਆ ਕਰਦੇ ਸਨ। ਅਤੇ ਉਸ ਸਮੇਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਪਾਕਿਸਤਾਨ ਵਿੱਚ ਬਹੁਤ ਵਿਚਰਦੇ ਸਨ ਅਤੇ ਇਹਨਾਂ ਪਿੰਡਾਂ ਵਿੱਚ ਬਾਬਾ ਜੀ ਦੇ ਬਹੁਤ ਸੇਵਕ ਸਨ, ਜਿਵੇਂ ਕਿ ਗੱਜਣ ਸਿੰਘ ਵਾਲਾ, ਚੂਨੀਆਂ, ਪੱਤੋ ਚਲਾਰਾਂ, ਬਾਗੇ ਵਹਾਟਾਂ। ਪਰ ਬਾਬਾ ਜੀ ਹਮੇਸ਼ਾ ਪਿੰਡ ਤੋਂ ਦੂਰ ਬਾਹਰ ਜੰਗਲ ਵਿੱਚ ਆਸਣ ਰੱਖਦੇ ਸਨ ਅਤੇ ਸਰਦਾਰ ਠਾਕੁਰ ਸਿੰਘ ਜੀ ਸੰਤ ਸੇਵੀ ਅਤੇ ਨਿਤਨੇਮੀ ਹੋਣ ਕਰਕੇ ਬਾਬਾ ਕੁੰਦਨ ਸਿੰਘ ਜੀ ਨੂੰ ਨਾਲ ਲੈ ਕੇ ਬਾਬਾ ਜੀ ਦੇ ਚਰਨਾਂ ਵਿੱਚ ਪਹੁੰਚਦੇ ਅਤੇ ਸੇਵਾ ਵੀ ਕਰਦੇ। ਇੱਥੇ ਬਾਬਾ ਜੀ ਨੇ 5 ਅਖੰਡ ਪਾਠ ਸਾਹਿਬ ਉਸ ਵੇਲੇ ਕਰਵਾਏ, ਜਿਨ੍ਹਾਂ ਵਿੱਚ ਬਾਬਾ ਕੁੰਦਨ ਸਿੰਘ ਜੀ ਵੀ ਸ਼ਾਮਲ ਹੋਏ ਅਤੇ 10 ਦਿਨ ਇੱਥੇ ਹੀ 2 ਵੇਲੇ ਕੀਰਤਨ ਅਤੇ ਬਾਬਾ ਜੀ ਦੇ ਬਚਨ ਸਰਵਣ ਕਰਦੇ ਰਹੇ। ਇੱਥੇ ਹੀ ਬਾਬਾ ਜੀ ਨੇ ਪੂਰਨਮਾਸ਼ੀ ਮਨਾਈ ਅਤੇ ਇੱਥੇ ਹੀ ਪੂਰਨਮਾਸ਼ੀ ਤੋਂ ਦੂਸਰੇ ਦਿਨ ਬਾਬਾ ਕੁੰਦਨ ਸਿੰਘ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਬਾਬਾ ਜੀ ਨੇ ਇੱਥੋਂ ਹੀ ਸੰਗਤ ਨੂੰ ਛੁੱਟੀਆਂ ਦਿੱਤੀਆਂ ਅਤੇ ਆਪ ਅੱਗੇ ਝੰਗ ਮਗਿਆਣੇ ਚਲੇ ਗਏ। ਬਾਬਾ ਕੁੰਦਨ ਸਿੰਘ ਜੀ ਆਪਣੇ ਨਗਰ ਗੱਜਣ ਸਿੰਘ ਵਾਲੇ ਪਹੁੰਚ ਗਏ
पर घर पहुँच के मन नहीं लग्या। बार बार मन बाबा जी के चरणों वल खिंचया जा रहा सी, क्योंकि ये संबंध कोई एक जन्म का नहीं सी, ये तो पता नहीं कदों की सांझ सी। ते एक दिन तो इन्ना मन उचाट हो गया कि रात नूं 2 बजे घरों उठ के तुर पे सरदार सुरैण सिंह जी, जो कि वीर सिंह वाले पिंड विच रहिंदे सन, उन्हां कोल पहुँच गए ते जा के फतेह बुलाई, सुख आनंद पुछी दसी। ते जदों उन्होंने पूछया कि किस तरह आना होया है, तो बेनती की जी मैं बाबा जी पास रहना है, मैनू उन्हां पास लै चलो। तो अगों सरदार सुरैण सिंह ने आखिया उत्थे रहना बहुत ही कठिन है, मन मार के रहना पैंदा है, ते जे भजना नहीं तो असी लै चलांगे, ते जे भजना ही है तो हुणे ही वापस अपने घर चले जाओ। तो अगों बाबा कुंदन सिंह जी ने कहा जी जिस तरह भी होया दुख सुख सह के भी समा कट लवांगा, पर बाबा जी नूं पिठ दे के नहीं भजांगा। तो सुरैण सिंह ने आखिया 2-3 दिन तक असी नानकसर जाना है, तैनू नाल लै चलांगे। तो 2-3 दिन इन्हां ने सुरैण सिंह कोल ही गुजारे, अते इत्थे रहिंदियां ही उत्थे पिंड ਝੰਬਰਾਂ ਦਾ ਇੱਕ ਸਾਧ ਆਇਆ ਅਤੇ ਆਉਂਦਿਆਂ ਹੀ ਉਹਨੇ ਕਿਹਾ ਸੁਣਾ ਬਈ ਕੁੰਦਨ ਸਿੰਘ ਕੀ ਹਾਲ ਹੈ। ਇਹ ਆਪਣਾ ਨਾਮ ਸੁਣ ਕੇ ਬੜੇ ਹੈਰਾਨ ਹੋਏ ਅਤੇ ਪੁੱਛਿਆ ਜੀ ਤੁਸੀਂ ਮੇਰਾ ਨਾਮ ਕਿਵੇਂ ਜਾਣਦੇ ਹੋ। ਤਾਂ ਉਹਨਾਂ ਨੇ ਦੱਸਿਆ ਕਿ ਜਦੋਂ ਬਾਬਾ ਆਨੰਦ ਸਿੰਘ ਜੀ ਹੜੱਪੇ ਤੋਂ ਪੁੱਛੋ ਗਏ ਸਨ ਉਦੋਂ ਮੈਂ ਵੀ ਉੱਥੇ ਹੀ ਸੀ, ਪਰ ਬਾਬਾ ਆਨੰਦ ਸਿੰਘ ਜੀ ਤਾਂ ਤਪੱਸਿਆ ਕਰਕੇ ਬਹੁਤ ਚੜ੍ਹਦੀ ਕਲਾ ਵਿੱਚ ਚਲੇ ਗਏ ਅਤੇ ਮੈਂ ਆਹ ਕੁਝ ਕੁ ਅੰਤਰਜਾਮਤਾ ਪ੍ਰਾਪਤ ਕਰਕੇ ਹੀ ਖੁਸ਼ ਹੋ ਗਿਆ ਅਤੇ ਸੇਵਕ ਮੈਂ ਪੁੱਛੋ ਵਾਲਿਆਂ ਦਾ ਹੀ ਹਾਂ। ਸੋ ਇਸ ਤਰ੍ਹਾਂ ਬਚਨ ਬਿਲਾਸ ਕਰਦੇ ਹਾਂ। ਸੰਤ ਕਹਿਣ ਲੱਗੇ ਕੁੰਦਨ ਸਿੰਘ ਤੂੰ ਸ਼ਾਦੀ ਨਾ ਕਰਾਈ, ਕਿਉਂਕਿ ਤੇਰੀ ਰੇਖਾ ਵਿੱਚ ਬਾਬਾ ਆਨੰਦ ਸਿੰਘ ਜੀ ਦੀ ਸੇਵਾ ਲਿਖੀ ਹੈ। ਸੋ ਕੁਝ ਦਿਨਾਂ ਬਾਅਦ ਸਰਦਾਰ ਸੁਰੈਣ ਸਿੰਘ ਜੀ ਨਾਲ ਅਤੇ ਹੋਰ ਪਿੰਡਾਂ ਦੀ ਸੰਗਤ ਇਕੱਠੀ ਹੋ ਕੇ ਨਾਨਕਸਰ ਕਲੇਰੀ ਪਹੁੰਚੀ। ਪਹਿਰੇਦਾਰ ਦੇ ਰਾਹੀਂ ਬਾਬਾ ਜੀ ਪਾਸ ਬੇਨਤੀ ਕੀਤੀ ਜੀ ਮਾਝੇ ਦੀ ਸੰਗਤ ਆਈ ਹੈ। ਤਾਂ ਬਾਬਾ ਜੀ ਨੇ ਅੰਦਰ ਬੁਲਾ ਲਿਆ, ਬਾਬਾ ਜੀ ਦੇ ਚਰਨਾਂ ਵਿੱਚ ਪ੍ਰਸ਼ਾਦ ਰੱਖ ਕੇ ਮੱਥਾ ਟੇਕਿਆ। ਬਾਬਾ ਜੀ ਨੇ ਸੁੱਖ ਆਨੰਦ ਪੁੱਛੀ ਤਾਂ ਸੁਰੈਣ ਸਿੰਘ ਨੇ ਬੇਨਤੀ ਕੀਤੀ ਪਾਤਸ਼ਾਹ ਸਾਡੇ ਵੱਲੋਂ ਆ ਮਾਝੇ ਦਾ ਇੱਕ ਸਿੰਘ ਆਪਣੀ ਸੇਵਾ ਵਿੱਚ ਰੱਖ ਲਓ। ਤਾਂ ਬਾਬਾ ਜੀ ਨੇ ਬਾਬਾ ਕੁੰਦਨ ਸਿੰਘ ਜੀ ਵੱਲ ਤੱਕਿਆ ਅਤੇ ਉਹਨਾਂ ਤੋਂ ਸਾਰੀ ਵਿੱਥਿਆ ਪੁੱਛੀ ਅਤੇ ਭਾਈ ਡਰੋਲੀ ਨੂੰ ਹੁਕਮ ਕੀਤਾ ਕਿ ਇਸ ਮੁੰਡੇ ਨੂੰ ਪਾਠੀਆਂ ਵਿੱਚ ਸ਼ਾਮਿਲ ਕਰ ਲੈ, ਜਪਜੀ ਸਾਹਿਬ ਦੀ ਦੌਲ 'ਤੇ ਲਾ ਲੈ ਅਤੇ ਫਿਰ 5 ਗ੍ਰੰਥੀ ਅਤੇ 22 ਵਾਰਾਂ ਅਤੇ ਭਗਤ ਬਾਣੀ ਪੜ੍ਹਾ ਕੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾਉਣਾ। ਤਾਂ ਭਾਈ ਡਰੋਲੀ ਜੀ ਨੇ ਸਤ ਬਚਨ ਕੀਤਾ ਅਤੇ ਨਾਲ ਲੈ ਗਏ। ਉਸ ਵੇਲੇ ਬਾਬਾ ਕੁੰਦਨ ਸਿੰਘ ਜੀ ਦੀ ਉਮਰ 13 ਸਾਲ ਦੀ ਸੀ ਅਤੇ ਜਿਤਨਾ ਚਿਰ ਬਾਬਾ ਆਨੰਦ ਸਿੰਘ ਜੀ 5 ਭੂਤਕ ਸਰੀਰ ਵਿੱਚ ਰਹੇ ਉਤਨਾ ਚਿਰ ਬਾਬਾ ਕੁੰਦਨ ਸਿੰਘ ਜੀ ਪਾਠੀਆਂ ਵਿੱਚ ਦੇਹਰਾਦੂਨ, ਕਰੋਲ ਦੇ ਟਿੱਬੇ, ਨਗਰੋਟੇ ਵਗੈਰਾ ਨਾਲ ਜਾਂਦੇ ਰਹੇ ਅਤੇ 1943 ਵਿੱਚ ਜਦੋਂ ਬਾਬਾ ਆਨੰਦ ਸਿੰਘ ਜੀ ਪਾਣਾ ਵਰਤਾ ਗਏ ਤਾਂ ਆਪ ਜੀ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਦੇਹਰਾਦੂਨ ਚਲੇ ਗਏ ਅਤੇ ਉੱਥੇ ਬਹੁਤ ਕਠਿਨ ਸਮਾਂ, ਜੋ ਕਿ ਇਤਿਹਾਸ ਵਿੱਚ ਲਿਖਿਆ ਹੈ, ਪਰ ਬਾਬਾ ਜੀ ਤੋਂ ਮੁੱਖ ਨਹੀਂ ਮੋੜਿਆ। ਬਾਬਾ ਈਸ਼ਰ ਸਿੰਘ ਜੀ ਨਾਲ ਉਸ ਵੇਲੇ ਇਹ ਸਿੰਘ ਸਨ ਜਿਨ੍ਹਾਂ ਨੇ ਸਾਥ ਦਿੱਤਾ, ਬਾਬਾ ਕੁੰਦਨ ਸਿੰਘ ਜੀ, ਬਾਬਾ ਕੇਰ ਸਿੰਘ ਜੀ, ਭਾਈ ਇੰਦਰ ਸਿੰਘ ਜੀ। ਦੇਹਰਾਦੂਨ ਤਾਂ ਜੰਗਲ 'ਚੋਂ ਲੱਕੜਾਂ ਕੱਟ ਕੇ ਵੇਚ ਕੇ ਵੀ ਗੁਜ਼ਾਰਾ ਕਰਨਾ ਪਿਆ, ਪਰ ਰੱਤੇ ਸੇਈ ਜੇ ਮੁੱਖ ਨਾ ਮੋੜਨ, ਜਿੰਨੀ ਸਿਵਾਤਾ ਸਾਈ, ਚੜ ਚੜ ਪਵਦੇ ਕੱਚੇ ਬਿਰਹੀ ਜਿਨ੍ਹਾਂ ਕਾਰ ਨਾ ਆਈ। ਅਤੇ ਜੋ ਸੱਚਮੁੱਚ ਉਸਦੇ ਪ੍ਰੇਮ ਵਿੱਚ ਰੰਗੇ ਗਏ ਉਹ ਮੁੱਖ ਨਹੀਂ ਮੋੜਦੇ, ਪਰ ਜਿਨ੍ਹਾਂ ਦੀ ਪ੍ਰੀਤ ਕਮਜ਼ੋਰ ਹੁੰਦੀ ਹੈ
ਉਹ ਇਉਂ ਟੁੱਟਦੇ ਹਨ ਜਿਵੇਂ ਕੱਚੇ ਫਲ ਟਾਹਣੀ ਨਾਲੋਂ ਟੁੱਟ ਜਾਂਦੇ ਹਨ। ਸੋ ਗੁਰਮੁਖੋ, ਬਾਬਾ ਕੁੰਦਨ ਸਿੰਘ ਜੀ ਦਾ ਇਤਿਹਾਸ ਬਹੁਤ ਲੰਮਾ ਹੈ, ਪਰ ਮੈਂ ਇੱਥੇ ਸੂਖਸ਼ਮ ਬੇਨਤੀ ਕਰਦਾ ਹਾਂ ਕਿ 1943 ਤੋਂ 1950 ਤੱਕ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਤੋਂ ਬਾਹਰ ਰਹੇ, ਉਪਰੰਤ 1950 ਵਿੱਚ ਨਾਨਕਸਰ ਕਲੇਰੀ ਪਹੁੰਚੇ ਅਤੇ ਸਭ ਤੋਂ ਪਹਿਲਾਂ ਨਾਨਕਸਰ ਸਰੋਵਰ ਦੀ ਸੇਵਾ ਆਰੰਭੀ, ਜਿਸ ਬਾਬਤ ਬਾਬਾ ਆਨੰਦ ਸਿੰਘ ਜੀ ਨੇ ਬਚਨ ਕੀਤਾ ਸੀ ਕਿ ਇੱਥੇ ਇੱਕ ਕੁੰਡ ਬਣਾ ਦਈਏ ਜਿਸ ਦਾ ਜਲ ਛਕਣ ਨਾਲ ਹੀ ਸਭ ਦੀਆਂ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ ਅਤੇ ਸਾਨੂੰ ਕੋਈ ਬੁਲਾਵੇ ਨਾ, ਅਸੀਂ ਅਟੰਕ ਹੋ ਕੇ ਨਾਮ ਜਪੀਏ। ਇਹ ਬਚਨ ਦਾ ਇਸ਼ਾਰਾ ਬਾਬਾ ਆਨੰਦ ਸਿੰਘ ਜੀ ਦਾ ਸਰੋਵਰ ਵੱਲ ਸੀ, ਤਾਂ ਇਸ ਲਈ ਬਾਬਾ ਈਸ਼ਰ ਸਿੰਘ ਜੀ ਨੇ ਸਭ ਤੋਂ ਪਹਿਲਾਂ ਇਹ ਸਰੋਵਰ ਬਣਾਇਆ ਅਤੇ ਸਰੋਵਰ ਦੇ ਕੰਢੇ 'ਤੇ ਜੋ ਸੁਖਮਨੀ ਸਾਹਿਬ ਦਾ ਅਸਥਾਨ ਹੈ, ਇਹ ਬਾਬਾ ਆਨੰਦ ਸਿੰਘ ਜੀ ਦਾ ਸਭ ਤੋਂ ਪਹਿਲਾ ਅਸਥਾਨ ਹੈ। ਬਾਬਾ ਹਰਭਜਨ ਸਿੰਘ ਜੀ ਤਾਂ ਬਚਨ ਕਰਦੇ ਸਨ ਕਿ ਇਹ ਅਸਥਾਨ ਨਾਨਕਸਰ ਦੀ ਜੜ੍ਹ ਹੈ, ਭਾਵ ਨਾਨਕਸਰ ਦਾ ਮੁੱਢ ਹੈ, ਇਸ ਲਈ ਬਾਬਾ ਈਸ਼ਰ ਸਿੰਘ ਜੀ ਨੇ ਇਹ ਅਸਥਾਨ ਕੰਪਲੀਟ ਕਰਕੇ ਇੱਥੇ ਸੰਪਟ ਪਾਠ ਆਰੰਭ ਕਰਵਾਇਆ। ਭਾਵ ਕੀ ਕਿ ਬਾਬਾ ਈਸ਼ਰ ਸਿੰਘ ਜੀ ਨੇ 1950 ਤੋਂ ਨਾਨਕਸਰ ਕਲੇਰਾਂ ਵਿਖੇ ਸੇਵਾ ਆਰੰਭ ਕੀਤੀ ਅਤੇ ਬੇਅੰਤ ਸੰਗਤਾਂ ਅਤੇ ਬੇਅੰਤ ਸੇਵਾਦਾਰ ਸੇਵਾ ਵਿੱਚ ਆਏ ਅਤੇ ਦਿਨ ਰਾਤ ਇੱਕ ਕਰਕੇ ਬਾਬਾ ਈਸ਼ਰ ਸਿੰਘ ਜੀ ਬਾਬਾ ਆਨੰਦ ਸਿੰਘ ਜੀ ਦੇ ਹੁਕਮ ਅਨੁਸਾਰ ਅੰਮ੍ਰਿਤ ਸੰਚਾਰ ਸ਼ੁਰੂ ਕੀਤਾ ਅਤੇ ਫਿਰ ਤਕਰੀਬਨ 1955 ਤੋਂ ਬਾਅਦ ਬਾਬਾ ਜੀ ਨੇ ਪੰਜਾਬ ਤੋਂ ਬਾਹਰ ਦਿੱਲੀ, ਕਲਕੱਤੇ, ਇੰਦੌਰ ਵਗੈਰਾ ਵਗੈਰਾ ਜਦੋਂ ਜਾਣ ਦਾ ਪ੍ਰੋਗਰਾਮ ਬਣਾਇਆ ਤਾਂ ਉਸ ਸਮੇਂ ਬਾਬਾ ਈਸ਼ਰ ਸਿੰਘ ਜੀ ਨੇ ਸਾਰੇ ਬਿੰਗਮਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੇ ਯੋਗ ਬਾਬਾ ਕੁੰਦਨ ਸਿੰਘ ਜੀ ਨੂੰ ਨਿਰਖ ਪਰਖ ਕੇ ਸੇਵਾ ਬਖਸ਼ਿਸ਼ ਕਰ ਦਿੱਤੀ ਅਤੇ ਜਦੋਂ ਕਲਕੱਤੇ ਗਏ ਤਾਂ ਮਨ ਵਿੱਚ ਇਹੋ ਹੀ ਫੁਰਨਾ ਰਿਹਾ ਕਿ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਿਵੇਂ ਹੋ ਰਹੀ ਹੋਵੇਗੀ। ਪਰ ਜਦੋਂ ਬਾਬਾ ਈਸ਼ਰ ਸਿੰਘ ਜੀ ਸਤਿਗੁਰ ਦੇ ਕਮਰੇ ਵਿੱਚ ਗਏ ਤਾਂ ਸਤਿਗੁਰ ਵਿੱਚੋਂ ਆਵਾਜ਼ ਆਈ ਕਿ ਸਾਡੀ ਸੇਵਾ ਦਾ ਫਿਕਰ ਨਾ ਕਰੋ, ਸਾਡੀ ਸੇਵਾ ਕੁੰਦਨ ਬਹੁਤ ਵਧੀਆ ਕਰ ਰਿਹਾ ਹੈ, ਤੁਸੀਂ ਬੇਫਿਕਰ ਹੋ ਕੇ ਆਪਣੀਆਂ ਡਿਊਟੀਆਂ ਨਿਭਾਓ। ਸੋ ਗੁਰਮੁਖੋ, ਕਹਿਣ ਤੋਂ ਭਾਵ ਕਿ ਬਾਬਾ ਕੁੰਦਨ ਸਿੰਘ ਜੀ 1938 ਤੋਂ ਬਾਬਾ ਜੀ ਦੇ ਚਰਨਾਂ ਵਿੱਚ ਆਏ ਪਰ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਜੋ ਸੇਵਾ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਸ ਸ਼ਰਧਾ ਪਿਆਰ ਅਤੇ ਦਿਰ ਇਰਾਦੇ ਨਾਲ ਕੀਤੀ ਹੈ ਉਹ ਵੀ ਲਗਭਗ 52 ਸਾਲ ਬਿਨਾਂ ਨਾਗਾ, ਉਹ ਆਪਣੀ ਮਿਸਾਲ ਆਪ ਹੈ। ਕੀ ਉਹਨਾਂ ਦਾ ਕਦੇ ਸਿਰ ਦਰਦ ਨਹੀਂ ਹੋਇਆ ਹੋ, ਜਾਂ ਲੱਕ ਨਹੀਂ ਦੁਖਿਆ ਹੋਣਾ, ਜਾਂ ਬੁਖਾਰ ਨਹੀਂ ਚੜਿਆ ਹੋਣਾ? ਕਿਉਂਕਿ ਨਾਨਕਸਰ ਕਲੇਰਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਹੀ ਮੁੱਖ ਹੈ ਔਰ ਇਸ ਸੇਵਾ ਸਦਕੇ ਹੀ ਨਾਨਕਸਰ ਦੇ ਹਰ ਸੰਗੀ ਦਾ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਹੈ ਅਤੇ ਇਸੇ ਕਰਕੇ ਹੀ ਸਾਡਾ ਸਿਰ ਹਮੇਸ਼ਾ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ 'ਤੇ ਝੁਕਦਾ ਰਹੇਗਾ। ਜਿਵੇਂ ਕਿ 1972-73 ਦੀ ਗੱਲ ਹੋਵੇਗੀ ਕਿ ਦਿੱਲੀ ਦਾ ਇੱਕ ਗੁਰਮੁਖ, ਉਸਨੇ ਕਿਸੇ ਪਾਸੋਂ ਨਾਨਕਸਰ ਦੀ ਨਿੰਦਿਆ ਸੁਣੀ। ਨਿੰਦਿਆ ਭਲਾ ਕਿਸ ਗੱਲ ਦੀ? ਨਿੰਦਿਆ ਕਰਨ ਵਾਲਾ ਇਹ ਕਹਿ ਰਿਹਾ ਸੀ ਕਿ ਨਾਨਕਸਰ ਵਿੱਚ ਬੁੱਤਪ੍ਰਸਤੀ ਹੁੰਦੀ। ਬੁੱਤਪ੍ਰਸਤੀ ਕਿਸ ਗੱਲ ਦੀ? ਅਖੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਦੀ। ਤਾਂ ਅੱਗੋਂ ਸੁਣਨ ਵਾਲੇ ਨੇ ਪੁੱਛਿਆ, ਨਾਨਕਸਰ ਵਾਲੇ ਇਉਂ ਕਿਉਂ ਕਰਦੇ ਹਨ? ਆਖਿਆ, ਇਹ ਵਡਿਆਈ ਦੀ ਖਾਤਰ। ਤਾਂ ਉਹ ਗੁਰਮੁਖ ਸੋਚਣ ਲੱਗਿਆ ਕਿ ਇੱਕ ਵਾਰ ਉੱਥੇ ਜਾ ਕੇ ਦੇਖਾਂਗੇ, ਫਿਰ ਪਤਾ ਲੱਗੇਗਾ। ਅਤੇ ਫਿਰ ਇੱਕ ਦਿਨ ਉਸਨੇ ਨਾਨਕਸਰ ਆਉਣ ਦਾ ਪ੍ਰੋਗਰਾਮ ਬਣਾ ਲਿਆ। ਨਾਨਕਸਰ ਆ ਗਿਆ ਅਤੇ ਆ ਕੇ ਇੰਜ ਦੇਖਣ ਲੱਗਾ ਜਿਵੇਂ ਇੱਕ ਜਸੂਸ ਜਸੂਸੀ ਕਰਦਾ ਹੈ। ਅਤੇ ਉਹ ਅੰਮ੍ਰਿਤ ਵੇਲੇ ਉੱਠਿਆ ਅਤੇ ਦੇਖਿਆ
रात का डेढ़ बजिया है तो श्री सुखमनी साहब जी का पाठ आरंभ हो गया है। ढाई बजे तीन चार गुरमुख आए, नाल कोई संगत नहीं, कोई दिखावा नहीं। देखिया कि उन्हां विचों एक गुरमुख सचखंड के अंदर गया अते मर्यादा अनुसार प्रकाश किया, चाह दुध का भोग लवाया अते कुछ कु देर बाद वापस चले गए। अते तीन बजे पांच सत सिंह आए ते आके कीर्तन शुरू कर दिता। उन्हां विच दो सिंह वह भी सन जो पहला ढाई बजे सेवा करके गए सन, अते हुण ये बाबा केर सिंह जी नाल कीर्तन कराउंदे नज़र आए। अते ये कीर्तन ढाई घंटे निरंतर होया। अत दी गर्मी सी, उन्हां समयां विच लाइट भी बहुत घट आउंदी सी, पखा कदे चलिया कदे ना चलिया। अते सारे सिंघां ने कशहरे पाए हुए सन ते लत्तां नूं मच्छर कट रहा सी, पर फिर भी ये कीर्तन कर रहे हैं ते कोई सुनन वाला भी नहीं है। तीन बजे तो साढ़े पांच बजे तक कीर्तन होया, उस तो बाद होर सिंह आए, साढ़े पांच तो साढ़े छे तक उन्होंने कीर्तन किया ते सुनन वाले विरले टावे ही सन। अते छे कु बजे उही महात्मा जिन्होंने ढाई बजे आके सेवा की अते फिर कीर्तन विच हाजरी भरी, वो फिर आ गए, सेवा की, हुक्मनामा लिया ते फिर समाप्ति ते आपू अपने स्थानां ते चले गए। फिर उसने किसी नूं पुछया कि जो अमृत वेले सेवा करन आए उन्हां दा नाम की है, तां उन्हें दस्या जी उन्हां दा नाम है बाबा कुंदन सिंह, अते जो कीर्तन करदे सन उन्हां दा नाम बाबा कीर सिंह है, अते नाल कीर्तन विच बाबा कुंदन सिंह जी अते उन्हां दे सेवादार बाबा भजन सिंह जी जो हर तरह की सेवा करते हैं। अते थोड़ा समा लंघिया ते दोपहर दे 12 बजे तां बाबा कुंदन सिंह जी अपने सेवादारां समेत गुरु ग्रंथ साहिब की सेवा वास्ते फिर हाजिर हो गए। दोपहर दे प्रशादे का भोग लवाया ते तकरीबन 12:30 पौने एक वापस अपने स्थान ते चले गए। अते ये गुरमुख सब कुछ देखी जा रहा है। अते जदों शाम दे 4 बजे तां बाबा कुंदन सिंह जी फिर सेवा लई हाजिर हो गए। सेवा करके चाह पानी का भोग लवा के सचखंड का दरवाजा खोल के चले गए। 5 बजे कथा हुई ते 6 बजे फिर कीर्तन। अते कीर्तन विच बाबा कीर सिंह जी दे नाल सैड वाजे ते हाजरी भरी, क्योंकि उस समय सैड वाजे ते बाबा कुंदन सिंह जी आप बैठा करते सन। ये तो बाद विच ये सेवा बाबा भजन सिंह जी नूं दे दित्ती। अते 7:30 बजे सोदर लग्या, बाबा जी वापस अपने निज स्थान ते चले गए। अते इसी तरह 8 बजे होर कीर्तनी जथे हाजरी भरदे रहे ते 9 बजे फिर बाबा कुंदन सिंह जी आ के सेवा विच हाजिर हो गए। अते 9:30 बजे गुरु ग्रंथ साहिब जी का सुख आसन किया ते होर सारी सेवा की, प्रशादे का भोग लवाया, उपरंत अपने निज स्थान ते चले गए। वह प्रेमी ये सब कुछ देख के बड़ा हैरान होया कि इतनिया सेवावां, कोई संगत भी नहीं जो वाह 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 करती होवे जां बहुते मत्थे टिकदे होण। उन्हें सोचिया शायद ये सेवा हफ्ते 10 दिन बाद वंड के करदे होणगे। ते जदों किसी प्रेमी नाल उसने गल कीती ते पुछिया कि बाबा कुंदन सिंह जी किस दिन सेवा करदे हन, तां वह प्रेमी सुन के हस पिया ते कहन लगा तू ये पुछ के किस दिन नहीं करदे। उन्हें आख्या की मतलब, आख्या मतलब ये कि 1955 तो सेवा कर रहे हैं ते कदे कोई नागा नहीं पाया। सुन के आख्या तोबा तोबा, इतनी कठिन तपस्या ये किस तरह कर रहे हैं। उसने आख्या असी तो आप सोचते हैं कि बाबा कुंदन सिंह जी पता नहीं किस मिट्टी के बने हुए हैं। तो उस गुरमुख ने इस तरह ये सारी सेवा देखी ते अगले दिन बाबा कुंदन सिंह जी दे बाग विच जा के खाण पीण ते सुख आराम दे साधन देखे तो हैरान हो गए कि आराम लई भी कोई बहुत वधिया लग्जरी कमरे नहीं, खाण पीण भी सादा ते बेसवादा, सिर्फ पेट भरन वास्ते ते मारू चाह बिना मिठे दे। तो हुण उसने सोचा कि जिहड़ा वह बंदा नानक साहब की यह कह के निंदा करता सी
कि ये सब कुछ स्वार्थ लई कर रहे हैं, माण वडियाई लई कर रहे हैं, इत्थे इहो जिहा तां कुछ नज़र ही नहीं आया। फिर उसने सोचिया शायद पूर्णमाशी ते संगत बहुत आउंदी होवे, मत्थे टेकदी होवे, वाह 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 करदी होवे, तां उह गुरमुख फिर पूर्णमाशी ते आ गए ते आ के सारा प्रोग्राम तकिया। उस दिन संगत दा बहुत इकट्ठ सी, पर अज उसनू संगत विच बाबा कुंदन सिंह जी किधर नज़र ना आए, सिर्फ अरदास करन आए ते चले गए, ते जे कीर्तन विच आए तां बाकी सेवादारां दी तरह बैठ के चले गए। सारी रात दीवान सजिया, बाबा कुंदन सिंह जी दा किसी ने नाम तक नहीं लिया, ते अमृत वेले फिर रूटीन दी तरह सेवा विच हाजिर होए। उस प्रेमी ने ਇਹ ਬਰੀਕੀ ਨਾਲ ਸਭ ਕੁਝ ਦੇਖਿਆ ਅਤੇ ਉਸਦਾ ਸਿਰ ਹਮੇਸ਼ਾ ਵਾਸਤੇ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ 'ਤੇ ਟਹਿ ਪਿਆ ਅਤੇ ਸੋਚਿਆ ਵਿਚਾਰਿਆ ਕਿ ਇੱਥੇ ਸੱਚ ਹੈ। ਸੋ ਗੁਰਮੁਖੋ, ਇਸ ਤਰ੍ਹਾਂ ਦੇ ਵਿਰਲੇ ਹੁੰਦੇ ਹਨ ਜੋ ਚੰਗਿਆਈ ਦੇਖ ਕੇ ਚੰਗਿਆਈ ਨੂੰ ਸਮਝਦੇ ਹਨ, ਨਹੀਂ ਤਾਂ ਹਰ ਕਿਸੇ ਦੀ ਨਿਗਾਹ ਬੁਰਿਆਈ ਵੱਲ ਜਾਂਦੀ ਹੈ। ਬਾਬਾ ਕੁੰਦਨ ਸਿੰਘ ਜੀ ਬਾਰੇ ਤੁਸੀਂ ਸੁਣਿਆ, ਉਹਨਾਂ ਦੀ ਵਡਿਆਈ ਬਹੁਤ ਵੱਡੀ, ਉਹਨਾਂ ਦੀ ਮਹਿਮਾ ਜੇ ਆਪਾਂ ਲਿਖਣ ਲੱਗੀਏ, ਬੋਲਣ ਲੱਗੀਏ, ਸ਼ਾਇਦ ਕਈ ਜਨਮ ਲੱਗ ਜਾਣ, ਉਹ ਨਾ ਲਿਖੀ ਜਾ ਸਕਦੀ ਹੈ ਨਾ ਬੋਲੀ ਜਾ ਸਕਦੀ। ਉਹਨਾਂ ਦਾ ਜੀਵਨ ਕਿਸੇ ਪੱਖ ਤੋਂ ਲਈਏ ਨਹੀਂ ਕਹਿ ਸਕਦੇ। ਜਿਸ ਤਰ੍ਹਾਂ ਗੁਰਬਾਣੀ ਦਾ ਕਥਨ ਹੈ, ਸਰਬ ਗੁਣ ਨਿਧਾਨੰ ਕੀਮਤ ਨਾ ਗਿਆਨੰ ਧਿਆਨੰ ਊਚੇ ਤੇ ਊਚੋ ਜਨੀ ਜੈ ਪ੍ਰਭ ਤੇਰੋ ਥਾਨੰ ਮਨ ਤਨ ਤੇਰੋ ਪ੍ਰਾਣ ਏਕੈ ਸੂਤ ਹੈ ਜਹਾਨ ਕਵਨ ਉਪਮਾ ਦਿਓ ਬੜੇ ਤੇ ਬਡਾਨ। ਵੱਡਿਆਂ ਤੋਂ ਵੱਡੇ ਬਾਬਾ ਜੀ, ਅਸੀਂ ਤੁਹਾਡੀ ਕੀ ਵਡਿਆਈ ਕਰ ਸਕਦੇ, ਕੀ ਗੁਣਾਂ ਦਾ ਵਰਣਨ ਕਰੀਏ, ਕਿਉਂਕਿ ਜਦੋਂ ਕਿਤੇ ਐਸਾ ਗੁਰਮੁਖ ਮਿਲਦਾ ਹੈ ਭਾਵ ਬਖਸ਼ੀ ਰੂਹ, ਅਤੇ ਉਹਨਾਂ ਤੋਂ ਬਾਬਾ ਜੀ ਦੀ ਐਸੀ ਸਾਖੀ ਐਸਾ ਬਚਨ ਸੁਣਦੇ ਹਾਂ ਜਿਸ ਨੂੰ ਸੁਣ ਕੇ ਹੈਰਾਨੀ ਵੀ ਹੁੰਦੀ ਹੈ ਤੇ ਮਨ ਗਦਗਦ ਵੀ ਹੋ ਜਾਂਦਾ ਹੈ। ਕਿਤਨੀ ਕਠਿਨ ਘਾਲਣਾ, ਕਿਤਨੀ ਕਠਿਨ ਤਪੱਸਿਆ, ਤੇ ਉਹ ਵੀ ਕੁਝ ਮਹੀਨੇ ਜਾਂ ਸਾਲ ਨਹੀਂ ਬਲਕਿ ਸਾਰੀ ਜ਼ਿੰਦਗੀ, ਜ਼ਿੰਦਗੀ ਦੇ 52 ਸਾਲ ਇੱਕੋ ਸੇਵਾ। ਵੈਸੇ 1938 ਤੋਂ 2002 ਤੱਕ 64 ਸਾਲ ਬਣ ਜਾਂਦੇ, ਅਤੇ ਫਿਰ ਨਿਮਰਤਾ ਇੰਨੀ ਤੇ ਸੰਗਤ ਵਿੱਚ ਏਡਾ ਸਤਿਕਾਰ, ਪਰ ਫਿਰ ਵੀ ਜਦੋਂ ਕਦੇ ਸੰਗਤ ਵਿੱਚ ਆਉਂਦੇ ਤਾਂ ਆਮ ਜਗਿਆਸੂਆਂ ਵਾਂਗੂ ਆਉਣਾ ਅਤੇ ਸੰਗਤ ਵਿੱਚ ਆ ਕੇ ਬੈਠ ਜਾਣਾ, ਨਾ ਆਉਂਦਿਆਂ ਦਾ ਪਤਾ ਲੱਗਣਾ ਅਤੇ ਨਾ ਜਾਂਦਿਆਂ ਦਾ। ਇਸ ਤਰ੍ਹਾਂ ਸੰਗਤ ਵਿੱਚ ਆਉਣ ਵਾਲਿਆਂ ਨੂੰ ਭਾਈ ਗੁਰਦਾਸ ਜੀ ਕੀ ਕਹਿੰਦੇ ਹਨ, ਜੈਸੇ ਜਲ ਬਰਨ ਬਰਨ ਸਰਬੰਗ ਰੰਗ ਬਿਰਲੋ ਬਵੇਕੀ ਸਾਧ ਸੰਗਤ ਸਮਾ ਦੇ, ਭਾਵ ਕਿ ਜਿਵੇਂ ਜਲ ਵਿੱਚ ਜਲ ਮਿਲਾ ਦੇਈਏ ਜਾਂ ਜਲ ਵਿੱਚ ਕੋਈ ਰੰਗ ਪਾ ਦੇਈਏ, ਉਹੋ ਜਿਹਾ ਰੰਗ ਉਸ ਜਲ ਦਾ ਹੋ ਜਾਂਦਾ ਹੈ। ਇਸੇ ਤਰ੍ਹਾਂ ਕੋਈ ਵਿਰਲਾ ਗੁਰਸਿੱਖ ਸੰਗਤ ਵਿੱਚ ਇੰਜ ਆ ਕੇ ਬੈਠਦਾ ਹੈ, ਨਹੀਂ ਤੇ ਕਈ ਆਉਂਦੇ ਹਨ ਕਿਸੇ ਨੂੰ ਇੱਧਰ ਕਰ ਕਿਸੇ ਨੂੰ ਉੱਧਰ ਕਰ, ਤੇ ਉਹ ਅੱਗੋਂ ਨਾ ਨਾ ਕਹਿੰਦੇ ਰਹਿੰਦੇ ਹਨ, ਆਪਣਾ ਆਪ ਜਣਾਉਂਦੇ ਹਨ ਕਿ ਅਸੀਂ ਕੁਝ ਹਾਂ, ਪਰ ਇਹ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਨਹੀਂ। ਪਰ ਬਾਬਾ ਕੁੰਦਨ ਸਿੰਘ ਜੀ ਨੇ ਕਦੇ ਆਪਣੇ ਆਪ ਨੂੰ ਜਣਾਇਆ ਤੱਕ ਨਹੀਂ, ਅਤੇ ਅੱਗੋਂ ਉਹਨਾਂ ਦੇ ਸੇਵਾਦਾਰ ਵੀ ਇਸ ਤਰ੍ਹਾਂ ਹੀ ਵਿਚਰੇ, ਜਿਵੇਂ ਬਾਬਾ ਭਜਨ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ, ਅਤੇ ਮੌਜੂਦਾ ਬਾਬਾ ਗੁਰਜੀਤ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਮੋਤੀ ਬਾਬਾ ਜੀ, ਕਿੱਡੀਆਂ ਵੱਡੀਆਂ ਸੇਵਾ ਨਿਭਾ ਰਹੇ ਹਨ, ਪਰ ਹਮੇਸ਼ਾ ਨਿਮਰਤਾ ਵਿੱਚ ਹੀ ਵਿਚਰਦੇ ਹਨ। ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਬਾਰੇ ਆਪ ਨੇ ਸੁਣ ਹੀ ਲਿਆ, ਭਾਵੇਂ ਕਿ ਲੋਕਾਂ ਦੀ ਨਿਗਾਹ ਵਿੱਚ ਸਾਧੂ ਬਣ ਕੇ ਬੜੇ ਸੁੱਖ ਆਰਾਮ ਹਨ, ਅਤੇ ਸਮਝਦੇ ਹਨ ਕਿ ਰੱਬ ਦੇ ਆਸ਼ਿਕ ਹੋਣ ਸੁਖਾਲਾ, ਖਾਵੇ ਪੀਵੇ ਮੌਜਾਂ ਮਾਣੇ ਦੇਖ ਹੋਵੇ ਜਗ ਰਾਜੀ। ਇਹ ਇੱਕ ਬਹੁਤ ਵੱਡਾ ਭੁਲੇਖਾ ਹੈ ਕਿ ਰੱਬ ਦਾ ਭਗਤ ਹੋਣਾ ਬੜਾ ਸੁਖੀ ਰਹਿਣਾ ਹੈ, ਕੇਵਲ ਸਿੰਘਾਸਨ 'ਤੇ ਬੈਠਣਾ, ਮੱਥੇ ਟਿਕਾਉਣੇ ਅਤੇ ਪੂਜਾ ਕਰਾਉਣੀ, ਪਰ ਦੇਖ ਕਿਸੇ ਸੱਚਮੁੱਚ ਦੇ ਭਗਤ ਨੂੰ। ਉਸ ਲਈ ਬਾਣੀ ਦਾ ਕੀ ਕਥਨ ਹੈ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ ਬਿਖ ਮਾਰਗ ਚੱਲਣ। ਬੜੀਆਂ ਔਖੀਆਂ ਘਾਟੀਆਂ ਹਨ ਭਗਤਾਂ ਦੀਆਂ, ਜਿਵੇਂ ਸਾਹਿਬ ਆਖਦੇ ਹਨ,
साबा ही सलाहा जिनी ते आया एक मन सी पूरे सा वक्त है उपर लड़ू जिमें कोई शहीद हुंदा वो एक बार लड़के मर जाता है उसनू लोग शहीद कहिंदे हन पर जो गुरु दे हुकम विच रह के हर रोज समय अनुसार भगती करदे हन वो वड्डे शहीद हन वो रोज दे शहीद हन। अते इसे तरह दे महापुरशां वास्ते वचन है जिन्ना सास गिरास ना विसरै हर नामा मन मंत तन से ही नानका पूर्ण सोई सन। पूर्णता की तलाश मनुख नूं मुढ़ तों ही है अधूरापन सदा ही रड़कदा है। सारे वस्त्र बन जाण पर कुड़ते नूं बटन ना होण तां बंदा नहीं पाउंदा हालांकि मामूली चीज है पर अधूरापन है। सारी दाल भाजी सब्जी बन जाए पर विच नमक ना पाईए हालांकि बड़ी सस्ती चीज है पर नमक तो बिना अधूरा है स्वाद नहीं बनता। मनुख मुढ़ तों लैके अखीर तक पूरे होने की तलाश विच रहिंदा है भाव के पूर्ण होने की कोशिश करता है। मनुख की तो औलाद ही उत्पन्न अधूरी हुंदी है जमण वाले बच्चे दे अखां हन पर पूरा काम नहीं करदियां कन हन पर पूरा सुनदा नहीं हथ हैन पर पकड़ नहीं करकदे पैर हैन पर तुर नहीं सकदा जबान है पर बोल नहीं सकदा। इस गल नूं पूर्ण करदिआं करदिआं मनुख नूं 40 साल लग जांदे हन। बाणी दा फरमान है 10 बालतन 20 रवण तीसा का सुंदर कहावै 40 पुर होए 85 पग खिसै 60 का बुढ़े भाव। 40 साल तक मनुख दा शरीर पूर्ण हुंदा है 40 साल तो बाद घट तां सकदा है पर वधदा नहीं पर 40 साल दा होके भी मनुख अपने आप नूं पूर्ण महसूस नहीं करदा क्योंकि पूर्णता शरीर नाल नहीं इस दे अंदर एक मन नां दी वस्तु है बुद्धि है सोच है ते ओ इहनूं पूरा करना चाहुंदा है। अनेक प्रकार दे खाने खा के अनेक प्रकार दे रस लै के जीव नाल अनेक प्रकार दे गीत संगीत सुन के कन्नां नाल अनेक प्रकार दे दृश देख के अपनियां अखां नाल अनेकां थावां ते जा के पैरां नाल इह तलाश करदा पूर्णता दी कदे धनी हो के कदे गुणी हो के कदे बलवान हो के कदे कोई पदवी लै के कोशिश पूर्ण होण दी करदा है पर रहिंदा अधूरा है। वड्डे वड्डे लोग इत्थे कोशिशां करदे चले गए पर पूर्ण नहीं हो सके पर नाम जपण वाला पूरा प्रभ आराध्या पूरा जाका नाओ नानक पूरा पाया पूरे के गुण गाओ पूरे दे गुण गाउण वाले पूरे दी सेवा करन वाले जिवें पूर्ण दी परिभाषा पंचम पातशाह सहज कीर्ति विच अंग 1357 ते करदे हन मंत्रं राम राम नामं वाला सारा शब्द पढ़ो तां ओ पूरे दे पूरे बाबा कुंदन सिंह जी उपर अखर टुकदे। नाम जपना वाहिगुरु ने हर थां व्यापक समझना दुख सुख एक समझना किसी नाल वैर विरोध ना करना परमात्मा दी सेवा सिमरन अते दुनिया तो निर्लेप रहना मित्र ते दुश्मन नूं एक निगाह नाल देखना पराई निंदा ना करनी ते ना सुननी अपना आप त्याग के सब दे चरणा दी धूड़ बन के रहना खट लखण पूर्ण पुरखा खट आखदन 6 नूं ते 6 दे 6 लखण बाबा कुंदन सिंह जी उपर टुकदे सन। सो हुण आपां इत्थे करिए समाप्ति साखी बहुत लंबी हो गई है पर संतुष्टी हजे भी नहीं ते हो भी नहीं सकती। साहिब बाणी विच फरमाउंदे हन मन्ने की गत कही ना जाए जे को कह पिछे पछताए। मनण वालियां दी गति नूं उहनां दी महिमा नूं कोई बयान कर ही नहीं सकदा उहनां दी महिमा ना करन वाला तां पछताउंदा है पर करन वाला भी पछताउंदा है। ਉਹ ਇਸ ਕਰਕੇ ਪਛਤਾਉਂਦਾ ਹੈ ਵੀ ਜੋ ਮੈਂ ਮਹਿਮਾ ਕਰਨੀ ਚਾਹੁੰਦਾ ਸੀ ਉਹ ਕਰ ਨਹੀਂ ਸਕਿਆ। ਸੋ ਸਾਧ ਸੰਗਤ ਬਾਬਾ ਕੁੰਦਨ ਸਿੰਘ ਜੀ ਦਾ ਜਨਮ 1925 ਦਾ ਅਤੇ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਆਪ 1 ਫਰਵਰੀ 2002 ਨੂੰ ਨਿਰੰਕਾਰ ਦੇ ਚਰਨਾਂ ਵਿੱਚ ਜਾ ਬਰਾਜੇ ਅਤੇ ਬਾਬਾ ਜੀ ਦੀ ਬਰਸੀ ਹਰ ਸਾਲ 30-31 ਜਨਵਰੀ ਨੂੰ ਰਹਿਣ ਸਵਾਈ ਹੁੰਦੀ ਹੈ ਅਤੇ 1 ਫਰਵਰੀ ਦਿਨੇ ਸੰਪੂਰਨਤਾਈ ਪਾਠਾਂ ਦੇ ਭੋਗ ਪਾਏ ਜਾਂਦੇ ਹਨ ਅਤੇ ਹਰ ਸਾਲ 3 ਫਰਵਰੀ ਨੂੰ ਨਾਨਕਸਰ ਤੋਂ ਹਰੀ ਕੇ ਪੱਤਣ ਨਗਰ ਕੀਰਤਨ ਜੋ ਕਿ ਬੜੀ ਸ਼ਰਧਾ ਅਤੇ ਪਿਆਰ ਨਾਲ ਕੱਢਿਆ ਜਾਂਦਾ ਹੈ। ਸੋ ਬਈ ਇਹ ਸਾਖੀ ਚੰਗੀ ਲੱਗੇ ਅੱਗੇ ਸ਼ੇਅਰ ਕਰੋ।
कमेंट करो, लाइक करो ते इस तरह दीयां होर साखियां सुनन लई NVI नानकसर चैनल नूं सबसक्राइब करो। वाहिगुरु जी का खालसा, वाहिगुरु।